अस्सलामुअलैकुम दोस्तों, उम्मीद करता हूँ कि आप सब खैरोफी से होंगे। आज की वीडियो में जी बाबा चीदी, उनके बेटे बरार भाई, उनके घर का शो कराएंगे। सबसे पहले जी बकरे दिखाएंगे जो फ़िलहाल मौजूद है रेबड़ में। ये इनकी पुरानी ब्रेड लाइन के बकरे हैं जी, पिछले साल बच्चे थे, अब माशाल्लाह काफ़ी हाइट गेन कर गए हैं, काफ़ी बड़े हो गए हैं और डिटेल वगैरह लेंगे। तो वीडियो शुरू करते हैं जी। और अबरार भाई नंबर शेयर कर दो एक बार। 0301 जी, 1 76 88 76 88 458 458। बेहतरीन हो गया। और ऐस बकरियां दे हुन क्रॉसिंग कर रहे, स्टार्ट करवाती है। हाँ जी माशाल्लाह, बकरियां गबना भी थी। सही हो गया जी, माशाल्लाह बेहतरीन हो गया। और ये दोनों बक हैं जी, और ये 42 प्लस और ये 41 ऐसे ही हैं। सही हो गया जी। बाकी थोड़ा इनू मोर नु चलाइयो एक बार इधर नु, ये चेक करो। माशाल्लाह जी माशाल्लाह, ये मोर बकरा है जी। और परली साइड तो बाद में जी, ये नवाब बकरा है जी इनका। माशाल्लाह, छोड़ दो जी छोड़ दो। बेहतरीन है जी, छोड़ दो जी छोड़ दो छोड़ दो। ये चेक करें, अभी वो कह रहे हैं स्टार्ट हुए बकरे, ना काफ़ी गर्म हुए हैं, बकरियां क्रॉस कर रहे हैं। ये चेक, ये मोर है जी, वो नवाब है। तो जी सबसे पहले आज जी मैं आपको बाबा चीदी, उनके बेटे अबरार भाई, उनके बक चेक कराएंगे, डिटेल लेंगे जो फ़िलहाल मौजूद हैं इनके, जो घर की ब्लड लाइन के। पिछले साल ये दोनों जी बच्चे थे, तो डिटेल वगैरह लेंगे। तो सबसे पहले जी जी अस्सलाम वालेकुम अबरार भाई। वालेकुम सलाम जी। अबरार भाई क्या हाल चाल है? अल्हम्दुलिल्लाह जी। माशाल्लाह अबरार भाई, पिछले साल छोटे थी, हूँ माशाल्लाह बड़े हो गए, यानी कि क्या एज होगी सारा पहले ये दसो। दोंदे है जी, मुँह चाचा अशरफ आप सू वेख के दसूगा कि दोंदे है कि नहीं। माशाल्लाह जी, बच्चे है जी, अजे पिछले दुध पींदे वेखे थे। माशाल्लाह माशाल्लाह, नवाब बकरा ना जो नाम लिया है, ये नवाब है जी, दो दांत। ये चेक करें। और कितनी देर अबरार भाई हुई है दो दांत होया नु? तकरीबन हो गए अभी कोई महीना का होया। और माशाल्लाह अबरार भाई ना दी ब्लड चो क्या डिटेल है, मां प्यो इनका केड़ा है इनका? हर चीज हर लिहाज ना ठीक है जी। सही है। और इनका दा बाप केड़ा है जी अपने बकरे दा? बाबर। बाबर, माशाल्लाह जी माशाल्लाह, बेहतरीन हो गया। और ये जी इनका क्या नाम रखा सी जी? नवाब। और माशाल्लाह, कुछ पॉइंट्स क्लियर करो खुद ही बकरे बारे ऐसे अपने। हाँ जी, यानी कि दसो क्या पॉइंट है तुसी भी, यानी कि ब्रांड जी हुण बंदे इस दौर दे विच नाड़ी जेड़े उस समां वड्डे शिकारी है। हाँ जी, ਉਹਨੂੰ ਵੀ ਪਤਾ ਲੱਗ ਹੀ ਜਾਣਾ ਕਿ ਪੁਆਇੰਟ ਕੀ ਹੈ। ਸਹੀ ਹੈ। ਫਿਰ ਵੀ ਮੈਂ ਕਿ ਸ਼ੋ ਆਪ ਥੋੜਾ ਦੱਸ ਦੋ ਨਾ, ਯਾਨੀ ਕਿ ਦੋਗਾਂ ਨੂੰ ਨਾ ਆਪਣੀਆਂ ਬੱਕਰੀਆਂ ਜੋ ਛੱਡਦੇ ਜੇ ਘਰ ਦਾ ਤੇ ਛੱਡਦੇ ਜੇ, ਬੱਚਾ ਜੰਮਦਾ ਵਾ ਤੁਸੀਂ ਆਪਣੇ ਹਿਸਾਬ ਨਾਲ ਕੀ ਵੇਖ ਕੇ ਛੱਡਦੇ? ਜਿਲਾਵਾ ਹੁਣ ਤੁਸੀਂ ਵੇਖ ਲਓ, ਬੱਕਰੇ ਦਾ ਪਹਿਲੇ ਤੇ ਸਿੰਗ ਹੀ ਨਹੀਂ ਹੁੰਦਾ। ਸਹੀ ਹੈ। ਜੇ ਸਿੰਗ ਉੱਚਾ ਤੇ ਦੱਸ ਦਿਓ। ਸਹੀ ਹੈ। ਜੇ ਕੋਈ ਕੰਨਾਂ ਦੇ ਵਾਲਾ ਤਾਂ ਵੀ ਠੀਕ ਆ। ਹਾਂ ਸਹੀ ਹੈ, ਬਿਹਤਰੀਨ। ਨੱਕ ਪੂਰਾ ਬੱਕਰੇ ਦਾ। ਸਹੀ। ਹਰ ਲਿਆਜ ਨਾਲ ਬੱਕਰਾ ਇਹ ਦੁੰਦਾ ਵਾ ਤੇ ਮਾਸ਼ਾਅੱਲਾ 42 ਪਲੱਸ ਵਾ ਬੱਕਰਾ। ਮਾਸ਼ਾਅੱਲਾ। 42 प्लस बता रहे हैं जी, दो दांत में और बहुत ही बेहतरीन हाइट में। और अबरार भाई दोनों दी एज फर्क है या इकट्ठे? एज फर्क है जी। आ जेड़ा 3 महीने छोटा वा, आ 3 महीने बड़ा। 3 महीने बड़ा है जी। और इस दा क्या नाम रखा है? काला मोर जी। काला मोर। काला मोर। एक मिनट, माशाल्लाह बेहतरीन हो गया। थोड़ा आया परली साइड से हो जाए, परली से इधर ले, परली परली का। तो बाद में जी इनका काला मोर, माशाल्लाह जी माशाल्लाह, हैवी चीज़ है जी। बस एक बार पकड़ लो जी, पकड़ लो माशाल्लाह। और इसकी क्या डिटेल अबरार भाई, कितने का हाइट हो गई इनकी? हाइट दी 41 प्लस है जी। 41 प्लस, माशाल्लाह। और दोनों बकरियां दे अपने दी मां मौजूद है जे रेवर नहीं जी? ओदी मां मर गई है, इदी मां है जी, उसकी मां एक्सपायर हो गई और इसकी है माशाल्लाह। बकरियां दा रौला नहीं हुंदा। हां जी, ए देखो मेरा समझ लो कि एक चैलेंज है, सिर बकरे दा दिखाओ। माशाल्लाह माशाल्लाह, बेहतरीन। सिर ना इदा दे बकरे लगणगे एवें है जी, ना मुंह इदा दा लगू, मुंह बड़ा औखा लगदा। बहुत ही नायाब चीज है जी। फेस बूटी चेक करें, ऊंचा माथा, सींग चेक करें, माशाल्लाह मोटे चिट्टे और निके। और बाद में जी कानों की माशाल्लाह सफाई चेक करें, बहुत ही बेहतरीन है जी। थोड़ा ही कान है अबरार भाई, खोलियो चेक करियो। हां जी, इत्थे माशाल्लाह दे आप ही खुले है। माशाल्लाह जी माशाल्लाह, फिर भी
ਬਹੁਤ ਹੀ ਬਿਹਤਰੀਨ ਹੈਵੀ ਹੈ ਜੀ ਮਾਸ਼ਾਅੱਲਾ। ਔਰ ਅਬਰਾਰ ਭਾਈ ਹੁਣ ਸੁਬਹਾ ਲੈ ਰਹੇ ਹੋ ਹਜੇ ਲੈਣਾ ਇਹਨਾਂ ਕੋਲ? ਨਹੀਂ ਜੀ, ਬੱਕਰੀਆਂ ਹੋਈਆਂ ਵਾ, ਕ੍ਰਾਸ ਹੋਈਆਂ ਇਹਨਾਂ ਕੋਲ, ਕ੍ਰਾਸ ਹੋਈਆਂ। ਸਹੀ ਹੋ ਗਿਆ। ਵੈਸੇ ਬੱਕਰਾ ਯਾਨੀ ਕਿ ਤੁਸੀਂ ਕਿੱਦਾਂ ਹੀ ਦੰਦ 'ਚ ਜਾ ਕੇ ਬੱਕਰੀਆਂ ਕ੍ਰਾਸ ਕਰਾਉਂਦੇ ਹੋ ਜੀ? ਰਿਜ਼ਲਟ ਲੈ ਲਈਦਾ ਜਦੋਂ 6 ਮਹੀਨਿਆਂ ਦਾ ਹੋਵੇ ਨਾ ਜੀ, ਉਹ ਬੱਕਰੀ ਇੱਕ ਅੱਧੀ ਲਵਾ ਕੇ ਚੈੱਕ ਕਰ ਲਈ। ਸਹੀ ਹੋ ਗਿਆ। ਵੈਸੇ ਇਹਨਾਂ ਦਾ ਬੱਚਾ ਆਇਆ ਪਹਿਲੇ? ਹਾਂਜੀ, ਬੱਚਾ ਹੈ ਘਰੇ ਨੇ। ਫਿਲਹਾਲ ਐਸੇ ਦੋ ਹੀ ਬਰੀਡਰ ਰੱਖੇ ਨੇ ਰੇਵਾ ਜੱਟ ਨੇ। ਸਹੀ, ਪਿੱਛੋਂ ਕੋਈ ਨਵਾਂ ਇਨ ਫਿਊਚਰ ਤਿਆਰ ਹੋਇਆ ਕਿ ਨਹੀਂ? ਤਿਆਰ ਹੋਇਆ, ਸਹੀ ਹੈ, ਉਹ ਵੀ ਦਿਖਾ ਦਿੱਤੇ ਹਾਂ। ਬਾਕੀ ਇਹ ਕਾਫੀ ਹਾਈ ਤੱਕ ਗੇਨ ਕਰ ਰਿਹਾ ਮਾਸ਼ਾਅੱਲਾ, ਬਹੁਤ ਹੀ ਲੈਵਲ ਵਾਲੀ ਚੀਜ਼ ਹੈ। ਇਹ ਚੈੱਕ ਕਰੇ ਬਾਅਦ ਮੈਂ ਜੀ ਥਰਡ ਬਰੀਡਰ ਜੋ ਨਵਾਂ ਤਿਆਰ ਹੋ ਰਿਹਾ ਮਾਸ਼ਾਅੱਲਾ, ਬਿਹਤਰੀਨ ਹੋ ਗਿਆ, ਅੱਛੀ ਚੀਜ਼ ਹੈ ਜੀ ਮਾਸ਼ਾਅੱਲਾ। ਫੇਸ ਬਿਊਟੀ ਚੈੱਕ ਕਰੇ। ਔਰ ਅਬਰਾਰ ਭਾਈ ਯਾਨੀ ਕਿ ਕਿਤਨੀ ਕੁ ਏਜ ਹੋ ਗਈ ਇਸ ਬੱਚੇ ਦੀ? 3.5 ਉਮਰ। 3.5 ਮਾਸ਼ਾਅੱਲਾ। ਔਰ ਕਿਸ ਬੱਕਰੇ ਦਾ ਬੱਚਾ ਹੈ ਜੀ? ਬਾਬਰ ਦਾ। ਔਰ ਬਾਬਰ ਬੱਕਰਾ ਆਪਣਾ ਕਿੱਥੇ ਗਿਆ ਹੈ ਜੀ? ਤਾਂਦਲੇ। ਕਿਆ ਨਾਮ ਹੈ ਭਾਈ ਦਾ? ਭਾਈ ਦਾ ਖਿਜ਼ਰ ਹਯਾਤ। ਖਿਜ਼ਰ ਹਯਾਤ, ਮਾਸ਼ਾਅੱਲਾ ਮਾਸ਼ਾਅੱਲਾ। ਅਭੀ ਯਾਨੀ ਕਿ ਦੁੱਧ ਹੁਣ ਪੀ ਰਿਹਾ ਕਿ ਨਹੀਂ? ਪੀ ਰਿਹਾ, ਮਾਸ਼ਾਅੱਲਾ। ਔਰ ਬੱਚੇ ਕੋ ਜੀ ਖਾਸ ਤਰ ਪਾਉਂ ਬਹੁਤ ਮੋਟਾ ਲੱਗਾ ਮਾਸ਼ਾਅੱਲਾ, ਬਿਹਤਰੀਨ ਚੀਜ਼ ਹੈ। ਫੇਸ ਬਿਊਟੀ ਚੈੱਕ ਕਰੇ ਕਾਨ। ਔਰ ਬਾਕੀ ਇਬਰਾਰ ਭਾਈ ਇਸ ਦੀ ਮਾਂ ਹੈ? ਸਹੀ ਹੋ ਗਿਆ। ਔਰ ਇਨ ਫਿਊਚਰ ਇਨਕਾ ਜੀ ਅਗਲਾ ਬਰੀਡਰ ਹੋਗਾ। ਤੇ ਬਾਕੀ ਮਾਸ਼ਾਅੱਲਾ ਜੀ, ਮਾਸ਼ਾਅੱਲਾ। ਪਛਾਣ ਲਿਆ ਜੀ? ਇਹ ਛੋਟੇ ਹੁੰਦੇ ਜੀ ਘਰ ਦੇਖਾ ਤੇ ਇਨਕੇ ਮਾਸ਼ਾਅੱਲਾ, ਬਿਹਤਰੀਨ ਹੈ ਜੀ, ਬਹੁਤ ਹੀ ਲੈਵਲ ਹੋ ਗਿਆ ਇਹਦੇ। ਇਹ ਚੱਕ ਰਹੇ ਜੀ, ਇਸ ਕੀ ਮਾਂ ਹੈ ਜੀ? ਅੱਛਾ ਜੀ, ਮਾਸ਼ਾਅੱਲਾ ਜੀ, ਬਿਹਤਰੀਨ ਹੋ ਗਿਆ। ਔਰ ਅਬਰਾਰ ਭਾਈ ਕਿਤਨੀ ਕੁ ਦੇਰ ਹੋਈ ਹੈ ਸੂਏ ਨੂੰ ਤੇ ਬੱਕਰੀ ਥੱਲੇ ਦੁੱਧ ਕਿਆ ਦੇ ਰਹੀ ਹੈ ਐਵਰੇਜ? ਇਹ ਜੀ ਮਾਸ਼ਾਅੱਲਾ ਬੱਕਰੀ ਸੂਈ ਨੂੰ ਕੁਛ ਵੀ ਨਹੀਂ ਤੇ 4 ਮਹੀਨੇ ਹੋ ਗਏ ਇਹਨੂੰ, 4 ਮਹੀਨੇ ਥੱਲੇ ਸੀਗਾ। ਮਾਸ਼ਾਅੱਲਾ, ਲੈ ਲੈ ਨੂੰ ਖੜ ਕੇ ਦੁੱਧ ਜਗਾਈਏ ਤੇ ਪੀਂਦਾ ਨਹੀਂ ਤੇ ਨਹੀਂ। ਸਹੀ ਹੋ ਗਿਆ, ਮਾਸ਼ਾਅੱਲਾ ਜੀ, ਮਾਸ਼ਾਅੱਲਾ, ਬਿਹਤਰੀਨ ਹੋ ਗਿਆ। ਔਰ ਬਾਕੀ ਇਹ ਬੱਕਰੀ ਵੀ ਬਹੁਤ ਨਯਾਬ ਹੈ ਜੀ, ਬਰੀਕ ਚੀਜ਼ ਹੈ ਨੀਚੇ ਸੇ, ਮਾਸ਼ਾਅੱਲਾ ਲੈਵਲ ਹੋ ਗਿਆ। ਔਰ ਬੱਚੇ ਦੇ ਨਾਲ ਕਿਆ ਡਾਇਟ ਔਰ ਸ਼ੁਰੂ ਕਰਾਈ ਹੋਈ ਹੈ? ਦਾਣਾ ਵਗੈਰਾ ਸਟਾਰਟ? ਦੁੱਧ ਵੱਧ ਦਾਣੇ ਆ ਨਾਲ। ਅੱਛਾ, ਦਾਣੇ ਆ, ਸਹੀ ਹੋ ਗਿਆ। ਬਾਕੀ ਇਹ ਚੈੱਕ ਕਰੇ, ਮਾਸ਼ਾਅੱਲਾ ਮਾਸ਼ਾਅੱਲਾ, ਬਿਹਤਰੀਨ ਹੋ ਗਿਆ। ਇਸ ਕੀ ਮਾਂ ਜੀ? ਔਰ ਇਸ ਦਾ ਕਿਤਨਾ ਸੁਬਹ ਹੈ ਜੀ ਬੱਕਰੀ ਆਪਣੀ ਦਾ? ਦੂਸਰਾ ਜੀ। ਦੂਸਰਾ, ਸਹੀ ਹੋ ਗਿਆ। ਛੋੜ ਦਿਓ ਜੀ ਇਹਨੂੰ, ਥੋੜ੍ਹੀ ਜਗ੍ਹਾ ਚਲਾਈਓ ਜੀ। ਇਹ ਲਿਆ ਮੇਰਾ, ਲਿਆ ਮੇਰਾ। ਹੁਣ ਪਰਾਂ ਨੂੰ ਪਿਛਲੀ ਪਰਲੀ ਸਾਈਡ, ਪਰਲੀ ਸਾਈਡ ਬਿਹਤਰੀਨ ਇਹ ਬੋਲੀ ਆ ਜੀ। ਅੱਜ ਸ਼ਾਮ ਨੂੰ ਇਨਸ਼ਾਅੱਲਾ ਉਹ ਮੋਰ ਕੋ ਕ੍ਰਾਸ ਕਰਾਉਣੀ ਹੈ। ਅੱਛਾ, ਕਿੰਦੇ ਕੋ ਕ੍ਰਾਸ ਕਰਾਓਗੇ ਜੀ? ਮੋਰ ਕੋ। ਮੋਰ ਕੋ ਇਨਸ਼ਾਅੱਲਾ। ਸਹੀ ਹੈ ਜੀ, ਬਿਹਤਰੀਨ ਹੋ ਗਿਆ। ਬਾਕੀ ਇੱਕ ਹੋਰ ਬਾਤ ਪੁੱਛ ਲੈਤੇ ਹਾਂ ਜੀ, ਕਾਫੀ ਦੋਸਤ ਪੁੱਛਣਾ ਚਾਹਤੇ ਹੁੰਦੇ ਹੈ ਬੱਕਰੇ ਜਿਨ ਕੋ। ਤੋ ਅਬਰਾਰ ਭਾਈ ਅਗਰ ਦੋ ਕੋਈ ਦੋਸਤ ਬੱਕਰੀ ਕ੍ਰਾਸ ਕਰਵਾਉਣਾ ਚਾਹੇ ਤੇ ਫਿਰ ਮੈਂ ਆਪਣਾ ਨੰਬਰ ਵੀਡੀਓ 'ਚ ਦੇਤਾ ਜੀ। ਹਾਂਜੀ, ਪੁੱਛ ਕੇ ਆਉਣਾ, ਕੋਈ ਮਸਲਾ ਨਹੀਂ। ਸਹੀ, ਕੋਈ ਮਸਲਾ, ਠੀਕ ਹੋ ਗਿਆ। ਵੈਸੇ ਵੀ ਅਗਰ ਚਲੋ ਠੀਕ ਹੋ ਗਿਆ, ਕਿਸੇ ਨੇ ਪੁੱਛ ਲਿਆ ਜੀ ਬੱਕਰੀ ਕ੍ਰਾਸ ਕਰਵਾਉਣੇ ਕਾ, ਉਹ ਕਹਿ ਰਹੇ ਜੀ ਆਉਣਾ ਹੈ ਤੋ ਕਿਸੇ ਨੇ ਪੁੱਛ ਕੇ ਆਏ, ਕੋਈ ਮਸਲਾ ਨਹੀਂ। ਤੋ ਨੰਬਰ ਦੇ ਦਿਆ ਜੀ ਬਾਈ ਕਾ, ਇਹ ਚੈੱਕ ਕਰੇ। ਔਰ ਬਰਾਰ ਭਾਈ ਕਿਆ ਡਾਇਟ ਬੱਕਰੀਆਂ ਦੀ ਚੱਲ ਰਹੀ ਅੱਜ ਕੱਲ੍ਹ? ਕਿਆ ਜੰਤਰ ਆ ਜੀ? ਹਾਂਜੀ, ਦੁੱਧ ਤੇ ਦਾਣੇ ਪਾ। ਦੁੱਧ ਕਿਤਨੀ ਕੁ ਦੇਰ ਤੱਕ ਦੇਣਾ ਚਾਹੀਦਾ? ਕੁਝ ਦੋਸਤ ਕਹਿੰਦੇ ਕਿ ਦੁੱਧ ਨਾਲ ਜੀ ਜਾਨਵਰ ਪਾਉਣ ਦਾ ਮਸਲਾ ਆ ਜਾਂਦਾ ਜਾਂ ਨਹੀਂ? ਜੀ ਤੁਹਾਡੇ ਸਾਹਮਣੇ ਆ। ਹਾਂਜੀ, ਮਾਸ਼ਾਅੱਲਾ, ਜਿਹੜੀਆਂ ਜਿਹੜੀਆਂ ਮੇਰੀਆਂ ਬੱਕਰੀਆਂ ਥੱਲੇ ਸਾਨੂੰ ਦੁੱਧ ਦੇਖਦਾ ਸਾਰਾ ਇਹਨਾਂ ਨੇ ਪੀਣਾ। ਬਾਕੀ ਚੈੱਕ ਕਰਿਆ ਜੀ, ਪਾਉਂ ਉਸ ਕੇ ਬਹੁਤ ਸਟਰੇਟ ਸੀ ਅਤੇ ਕੋਈ ਮਸਲਾ ਨਹੀਂ ਹੈ ਜਾਨਵਰ ਕੋ। ਔਰ ਮਾਸ਼ਾਅੱਲਾ ਹਾਈਟ ਵੀ ਅਗੇਨ ਕਾਫੀ ਕਰ ਰਹੇ ਹੈ। ਇਨਸ਼ਾਅੱਲਾ ਕਿਤਨਾ ਕੁ ਉਮੀਦ ਟੱਚ ਕਰੇਗਾ ਆਪਣਾ ਇਹ ਬੱਕਰਾ? ਇਨਸ਼ਾਅੱਲਾ ਬੱਕਰਾ 50 ਤੱਕ ਜਾਏਗਾ ਡੱਬਾ, ਇਨਸ਼ਾਅੱਲਾ।
ਬਕਰੇ ਬਕਰੇ ਬਹੁਤ ਲੈਵਲ ਹੈ ਜੀ ਬੇਹਤਰੀਨ ਹੋਏਗਾ।